किसी भी कॉलेज यूनिवर्सिटी की गल की जाए तो उस कॉलेज की या उस यूनिवर्सिटी की जान होंगी है उधर की कैंटीन। पंजाब यूनिवर्सिटी की गल की जाए तो पंजाब यूनिवर्सिटी एक यहोजा अदारा है जो कि पंजाब की सियासत की नर्सरी मनिया जाता है। तो पंजाब के इस नर्सरी के पंजाब की सियासत की इस नर्सरी के जो कि है माहौल भख्या होया क्योंकि जो कि है कुछ ही दिनों बाद पीयू के इलैक्शन आने वाले ने। इन इलैक्शन किस पार्टी जो कि है स्टूडेंट्स इस बार समर्थन देने वाले ने, किहड़े किहड़े मुद्दे ने जिन्हां दे उपर वोट्स जो कि है वह पाए जाएंगे, तो की कुछ उम्मीदा ने क्योंकि देखो पिछली बार जिहड़ी पार्टी जिन्हां दा प्रेजिडेंट सीगा उन्हां वल्लों की कुछ काम किए गए, ये तमाम चीज़ों के उपर अज असी स्टूसी पहुँच चुके हैं। वर्ल्ड पंजाबी की टीम जो कि है स्टूसी पहुँच चुकी है, स्टूडेंट सेंटर जो कि पंजाब यूनिवर्सिटी की सब तो ज़्यादा फेमस कहा जाए कैंटीन है, तमाम जो स्टूडेंट्स ने वो इतने मौजूद ने। तो शाम के वक्त खास तौर पर कहा जा सकता काफ़ी स्टूडेंट्स का इतने इकट्ठ वेखन को मिलता है। तो इन स्टूडेंट्स नाल गलबात करांगे कि कुछ इन्हां दी उम्मीदां ने ते किन किन मुद्दों नूं लैके इस बार जो कि है चुनाव दे विच जो कि है वह वोट पाए जाएंगे। पीयू के चोन दंगल दे विच असी लगातार हर एक अपडेट वर्ल्ड पंजाबी न्यूज़ से अपने दर्शकों तक पहुँचा रहे हैं। स्टूडेंट्स नाल अज गलबात करांगे, बैठे हुए हैं इत्थे, चाह ते चर्चावां चल रही ने, ते की कुछ माहौल लग रहा तुहानू? वैसे तुसी किसी पार्टी नू सपोर्ट करदे हो? हाँ जी, एबीवीपी को। अच्छा, कारण की है? कारण बस हम एबीवीपी जो है वो स्टूडेंट्स के बीच रह के अपना सारा काम करती है, हमेशा स्टूडेंट्स के बीच रहेगी, स्टूडेंट्स के लिए काम करेगी, बस यही कारण है एबीवीपी के साथ जुड़ने का। चर्चा की कुछ चल रही है मैडम इलेक्शंस नू लेके, की कुछ तुहानू लगदा है माहौल की है? बढ़िया माहौल चल रहा है, सारी पार्टीज अपने लेवल पे काम कर रही है, प्रचार कर रही है, सब लोगों की कोशिशें लगी हुई है, सब लोग काउंसिल में आना चाहते हैं, उसके लिए सबका काम चला हुआ है जोरों से। निहारिका जी, की लग रहा है सब तो ज्यादा चर्चा प्रेसिडेंशियल कैंडिडेट हर पार्टी का अपना है, तुहानू की लगता है कि कुछ मुद्दे ने जिन्हां नू लैके इस बारी जो कि इलेक्शन लड़ी जा रही है? देखो, सब तो पहला तो एबीवीपी का मुद्दा तो सिर्फ डिवेलपमेंट रहता है कि किमें असं स्टूडेंट्स लिए की बैटर कर सकते हैं, क्योंकि ये कोई साड़ी पार्टी कोई सी एस एस वर्गी पार्टी नहीं है कि साडे मंत्री आके इतने बैठे रहन ते सारा का सारा काम करान, ते असीं तां स्टूडेंट आप लगे होंगे जिहड़े इतने पढ़ते हैं, तो आप स्टूडेंट्स के मुद्दे अगे चकते हैं, तो इस करके असं इस बार डिवेलपमेंट के लिए जिहड़े इतने असं प्लेसमेंट सेंटर की गल की है कि यूनिवर्सिटी प्लेसमेंट सेंटर फिर तो ओपन होना चाहिए है ताकि रोज़गार लिए इंप्लॉयमेंट लिए सीधा असी इधरों ही प्लेस हो सकीए, बच्चों नूं सीधा इत्थे रोज़गार मिले। तो दूजी गल है कि जिहड़ी वूमेन सेफ्टी का इत्थे एक इशू है कि पिछले सालां च सी वाई एस एस ने जिन्ने फंक्शन कराए ने, चार जिहड़े वड्डे कार्यक्रम हुंदे ने, उन्हां दे चारां च इन्हां ने आउटसाइडर्स सद्दे ते शराब पी के लोकी इत्थे आए ने, ते इत्थे कुड़ियां नूं इन्नी ज़्यादा हरासमेंट फेस करनी पई है। ते जदों असीं काउंसिल च आंदे हां, असीं इस गल दा एबीवीपी दे वल्लों सिर्फ ये रहेगा कि असीं वूमेन सेफ्टी लई हमेशा अगे आवांगे। बिल्कुल, वक् वक् चर्चावां वक् वक् टेबल्स ते जो की है की जा रही है। भाजी, तुहानू की लगता है कि माहौल की है इस बार पीयू इलेक्शन का? माहौल तो जी अभी बनना स्टार्ट हुआ है, सारी पार्टीज अपनी तरफ से कोशिश कर रही हैं, स्टूडेंट्स को कन्विंस करने की ट्राई कर रहे हैं, कुछ जो पहले काउंसिल में थे वो यूनिवर्सिटी के द्वारा करे हुए कामों का क्रेडिट ले रहे हैं, जो पार्टीज रियलिटी में काम कर रही है स्टूडेंट्स उनको अपने आप सिलेक्ट कर लेंगे और उसके अकॉर्डिंग वोट करेंगे। 6 तारीख को सारी पिक्चर क्लियर हो जाएगी। बिल्कुल, 6 तारीख नूं पिक्चर क्लियर होएगी। होर भी स्टूडेंट्स नाल आओ, असीं गलबात करदे आ कि कुछ जो की है हवा इस वक्त यूनिवर्सिटी की, कुछ माहौल है की, कहती है यूनिवर्सिटी की फिजा कि किस पार्टी में जो की है स्टूडेंट्स वालों समर्थन दिता जा रहा है। तो इस वक्त बाई जी बैठे हुए ने इत्थे, बाई जी की नाम अपना कितों जी? सब तो पहला मैं हिमाचल तो हाँ, और मैं इन यूनिवर्सिटी का माहौल की कुछ लग रहा थोनू तो की लगता है कि इस बारी इलेक्शन लैके सब तो पहला सरगर्मी कि ज़्यादा तेज लगती थोनू? इलेक्शन का तो माहौल ठीक बने हुआ है इस बार, काफ़ी जने लड़ रहे हैं इलेक्शन, सभी अपना अपना एक्टिव कौन लग रहा है? सब सारे जितने भी यहाँ पे लड़के लड़कियाँ देख रहे हैं, किसी ना किसी का पोस्टर लगा हुआ है, स्टिकर लगा हुआ है, लेकिन ज़्यादा आपको क्या लगा कौन सी पार्टी एक्टिव है? ज्यादा मैं सोई लगती है, सोई लगती है। हाँ, ज्यादा मतलब एक्टिविटियां चल रही हैं अपने वाले। मुद्दे क्या होने चाहिए स्टूडेंट्स, स्टूडेंट पॉलिटिक्स के मुद्दे क्या होने चाहिए? स्टूडेंट पॉलिटिक्स के मुद्दे बस अपने प्लेसमेंट वास्ते सुधार करो जितने हो सकते, या बाहर दा रौला रप्पा या जो हो रहा इत्थे
ਜਿੱਥੇ ਬਾਹਰ ਕੁਛ ਮੁੰਡੇ ਆ ਜਾਂਦੇ ਆ ਜਿੱਦਾਂ ਸਕਿਉਰਿਟੀ ਪਰਪਸ ਜ਼ਿਆਦਾ ਹੋਣਾ ਚਾਹੀਦਾ ਬਿਲਕੁਲ ਤਾਂ ਇੱਥੇ ਇਹ ਬਾਈ ਬੈਠੇ ਹੋਏ ਨੇ ਬਾਈ ਹੁਣੀ ਇਹਨਾਂ ਦੇ ਸਾਰਿਆਂ ਦੇ ਸੱਤ ਦੇ ਸਟਿੱਕਰ ਲੱਗੇ ਹੋਏ ਬਾਈ ਜਗ੍ਹਾ ਦਿਓਗੇ ਥੋੜੀ ਜੀ ਬਾਈ ਜੀ ਕੀ ਨਾਂ ਆਪਣਾ ਕਿੱਥੋਂ ਜੀ ਮੇਰਾ ਨਾਂ ਗੁਰਲਾਲ ਸਿੰਘ ਜੀ ਮੈਂ ਹਰਿਆਣੇ ਤੋਂ ਹਰਿਆਣੇ ਤੋਂ ਬਾਈ ਜੀ ਸਟੂਡੈਂਟ ਪੋਲੀਟਿਕਸ ਦੇ ਮੁੱਦੇ ਕੀ ਹੋਣੇ ਚਾਹੀਦੇ ਆ ਕਿਨ ਮੁੱਦਿਆਂ ਨੂੰ ਲੈ ਕੇ ਇਸ ਵਾਰੀ ਚੋਣ ਲੜੀ ਜਾ ਰਹੀ ਹੈ ਜਾਂ ਵੋਟ ਮੰਗੀ ਜਾ ਰਹੀ ਹੈ ਜਾਂ ਵੋਟ ਕਾਸਟ ਕੀਤੀ ਜਾਊਗੀ ਦੇਖੋ ਜੀ ਸਾਰਿਆਂ ਦੇ ਆਪਣੇ ਆਪਣੇ ਮੁੱਦੇ ਹੈ ਕੋਈ ਕਿਸੇ ਮੁੱਦੇ ਤੇ ਗੱਲ ਕਰਦਾ ਕੋਈ ਕਿਸੇ ਮੁੱਦੇ ਤੇ ਗੱਲ ਕਰਦਾ ਪਰ ਅਸੀਂ ਇਹ ਕਹਿੰਦੇ ਹਾਂ ਵੀ ਜਿਹੜੀ ਸਟੂਡੈਂਟ ਪਿਓਰਲੀ ਔਰਗਨਾਈਜੇਸ਼ਨ ਹੁੰਦੀ ਹੈ ਜਿੱਦਾਂ ਸਾਡੀ ਪਾਰਟੀ ਸੱਤ ਹੈ ਅਸੀਂ ਇਸ ਚੀਜ਼ 'ਚ ਬਿਲੀਵ ਕਰਦੇ ਹਾਂ ਕਿ ਅਗਰ ਇੱਥੇ ਕੋਈ ਵੀ ਪਾਰਟੀ ਜਿੱਤਣੀ ਚਾਹੀਦੀ ਹੈ ਤਾਂ ਉਹ ਸਟੂਡੈਂਟਸ ਦੀ ਪਾਰਟੀ ਹੋਣੀ ਚਾਹੀਦੀ ਹੈ ਕਿਉਂਕਿ ਉਹ ਖੁਦ ਸਟੂਡੈਂਟਸ ਨੇ ਉਹ ਖੁਦ ਉਹਨਾਂ ਮਸਲਿਆਂ 'ਚ ਵਿਚਰਦੇ ਨੇ ਉਹਨਾਂ ਨੂੰ ਪਤਾ ਉਹਨਾਂ ਨੂੰ ਡੇਲੀ ਰੂਟੀਨ 'ਚ ਕੀ ਦਿੱਕਤ ਆ ਰਹੀ ਹੈ ਬਹੁਤ ਸਾਰੇ ਬੱਚਿਆਂ ਨੂੰ ਡਿਪਾਰਟਮੈਂਟਸ 'ਚ ਦਿੱਕਤ ਆਉਂਦੀਆਂ ਨੇ ਬਟ ਉਹ ਬੋਲ ਨਹੀਂ ਪਾਉਂਦੇ ਕਿਉਂਕਿ ਕਈ ਬੱਚੇ ਤਾਂ ਗੱਲ ਕਰਨ ਤੋਂ ਝਿਜਕਦੇ ਨੇ ਬਟ ਕਈ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਐਂ ਹੁੰਦਾ ਵੀ ਸ਼ਾਇਦ ਸਾਡੇ ਉੱਤੇ ਕੋਈ ਹੋਰ ਪ੍ਰੈਸ਼ਰ ਨਾ ਪੈ ਜਾਵੇ ਹੋਸਟਲਾਂ ਦੇ ਵਿੱਚ ਦਿੱਕਤਾਂ ਨੇ ਮੈਸਾਂ ਦੇ ਖਾਣਿਆਂ ਦੇ ਵਿੱਚ ਬਹੁਤ ਸਾਰੀ ਦਿੱਕਤਾਂ ਨੇ ਕਿਵੇਂ ਸੋਲਵ ਹੋਏਗੀ ਤਮਾਮ ਦਿੱਕਤਾਂ ਕਿਵੇਂ ਸੋਲਵ ਹੋਣਗੀ ਗੁਰਲਾਲ ਦੇਖੋ ਇਹ ਸਾਰੀਆਂ ਤਮਾਮ ਜਿਹੜੀਆਂ ਦਿੱਕਤਾਂ ਸੋਲਵ ਤਾਂ ਉਦੋਂ ਹੋਣਗੀਆਂ ਜਦੋਂ ਬਿਲਕੁਲ ਜਿਹੜੀਆਂ ਪਿਓਰਲੀ ਸਟੂਡੈਂਟ ਜਿਹੜੀਆਂ ਪਾਰਟੀਜ਼ ਨੇ ਉਹ ਕਾਉਂਸਲ 'ਚ ਆਉਣਗੀਆਂ ਕਿਉਂਕਿ ਤੁਸੀਂ ਐਂ ਦੇਖੋ ਇੱਥੇ ਕਿੰਨੀ ਪੋਲੀਟੀਕਲ ਧਿਰਾਂ ਨੇ ਜਿਨ੍ਹਾਂ ਦੇ ਜਿਹੜੇ ਬੱਚੇ ਆ ਉਹ ਇੱਥੇ ਆਉਂਦੇ ਆ ਸਿਰਫ ਇੰਟਰਨ ਕਰਨ ਆਉਂਦੇ ਆ ਇੰਟਰਨ ਕਰਦੇ ਆ ਜਿੱਤਦੇ ਆ ਇੱਥੋਂ ਬਾਹਰ ਚਲੇ ਜਾਂਦੇ ਆ ਕੋਈ ਹਿਮਾਚਲ ਇਲੈਕਸ਼ਨ ਚਲਾ ਜਾਂਦਾ ਕੋਈ ਪੰਜਾਬ 'ਚ ਕੋਈ ਹਰਿਆਣੇ 'ਚ ਬਟ ਉਹ ਬੱਚਿਆਂ ਦੀ ਕੌਣ ਬੱਚਿਆਂ ਦੀ ਸਪੇਸ ਤਾਂ ਉੱਥੇ ਰਹਿ ਗਈ ਨਾ ਅਸੀਂ ਚਾਹੁੰਦੇ ਹਾਂ ਪਿਓਰਲੀ ਜਿਹੜੀਆਂ ਸਟੂਡੈਂਟ ਔਰਗਨਾਈਜੇਸ਼ਨਸ ਆ ਉਹਨਾਂ ਦੇ ਅਗਰ ਬੱਚੇ ਇੱਥੇ ਆਉਣਗੇ ਕਿਉਂਕਿ ਯੂਨੀਵਰਸਿਟੀ ਬੱਚਿਆਂ ਦੀ ਹੈ ਸਪੇਸ ਬੱਚਿਆਂ ਦੀ ਹੈ ਮਸਲੇ ਬੱਚਿਆਂ ਦੇ ਨੇ ਤਾਂ ਬੱਚੇ ਹੀ ਹੱਲ ਕਰਾ ਸਕਦੇ ਕਿਉਂਕਿ ਉਹ ਜਦੋਂ ਵਿਚਰਨਗੇ ਉਹਨਾਂ ਨੂੰ ਪਤਾ ਲੱਗੂਗਾ ਇਹ ਮੇਰੀ ਦਿੱਕਤ ਹੈ ਮੈਂ ਕਿੱਦਾਂ ਇਹਨੂੰ ਕੌਂਸਲ ਦੇ ਵਿੱਚ ਚੁੱਕਣਾ ਕਿੱਦਾਂ ਇਹਨੂੰ ਅਥਾਰਟੀ ਦੇ ਸਾਹਮਣੇ ਲੈ ਕੇ ਆਉਣਾ ਫਿਰ ਅਥਾਰਟੀ ਦੇ ਉੱਤੇ ਉਹਨਾਂ ਨੂੰ ਪ੍ਰੈਸ਼ਰ ਪਾਇਆ ਜਾਊਗਾ ਕਿਉਂਕਿ ਇਨ ਦੀ ਐਂਡ ਜਿਹੜੀ ਕੌਂਸਲ ਹੈ ਤਾਂ ਇੱਕ ਪ੍ਰੈਸ਼ਰ ਗਰੁੱਪ ਹੀ ਨਾ ਤਾਂ ਪ੍ਰੈਸ਼ਰ ਜਦੋਂ ਪਊਗਾ ਤੇ ਅਭੀ ਉਹ ਮਸਲੇ ਹੱਲ ਹੋਣਗੇ ਕਿਉਂਕਿ ਜਦੋਂ ਆਵਾਜ਼ ਹੀ ਨਹੀਂ ਕੋਈ ਚੱਕੂਗਾ ਤਾਂ ਕਿੱਦਾਂ ਮਸਲੇ ਹੱਲ ਹੋ ਸਕਦੇ ਬਿਲਕੁਲ ਬਿਲਕੁਲ ਕੀ ਨਾਂ ਬਾਈ ਆਪਣਾ ਕਿੱਥੋਂ ਜੀ ਮੈਂ ਸੁਖਜੋਤ ਸਿੰਘ ਵਿਰਕ ਹੈ ਜੀ ਅੱਛਾ ਕੀ ਮਾਹੌਲ ਕੀ ਲੱਗ ਰਿਹਾ ਹਵਾ ਕਿਵੇਂ ਲੱਗ ਰਹੀ ਹੈ ਤੁਹਾਨੂੰ ਯੂਨੀਵਰਸਿਟੀ ਦੀ ਇਲੈਕਸ਼ਨ ਨੂੰ ਲੈ ਕੇ ਕਿੰਨੇ ਕੁ ਜ਼ਿਆਦਾ ਐਕਸਾਈਟਿਡ ਯੂਥ ਜੋ ਕਿ ਉਹ ਨਜ਼ਰ ਆ ਰਿਹਾ ਵਾਹਵਾ ਲੋਕ ਨੇ ਜੀ ਵਾਹਵਾ ਐਕਸਾਈਟਿਡ ਨੇ ਵਾਹਵਾ ਨਵੇਂ ਯੰਗਸਟਰਸ ਐਕਟਿਵਲੀ ਕਈ ਪਾਰਟਿਸਪੇਟ ਕਰ ਰਹੇ ਨੇ ਜੀ ਇੰਟਰਸਟ ਲੈ ਰਹੇ ਨੇ ਕਿਉਂਕਿ ਜੀ ਬਿਲਕੁਲ ਬਾਈ ਜੀ ਕੀ ਨਾਂ ਆਪਣਾ ਜੀ ਕਿੱਥੋਂ ਜੀ ਤੁਸੀਂ ਮੇਰਾ ਨਾਮ ਸਹਿਜਪ੍ਰੀਤ ਸਿੰਘ ਜੀ ਤੇ ਮੈਂ ਜ਼ਿਲ੍ਹਾ ਪਟਿਆਲਾ ਦੇ ਸ਼ਹਿਰ ਨਾਭੇ ਦਾ ਰਹਿਣ ਵਾਲਾ ਪਟਿਆਲੇ ਤੋਂ ਸਿਆਸਤ ਦੇ ਬਾਰੇ ਬਹੁਤ ਜਾਣਕਾਰੀ ਹੋਏਗੀ ਤੁਹਾਨੂੰ ਪਟਿਆਲੇ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਸ਼ੁਰੂ ਤੋਂ ਪੋਲਿਟਿਕਸ ਦਾ ਕੁਛ ਨਾ ਕੁਛ ਲੈਣਾ ਦੇਣਾ ਤਾਂ ਰਹਿੰਦਾ ਹੀ ਹੈ ਪੀਯੂ ਦੀ ਪੋਲਿਟਿਕਸ ਤੁਹਾਨੂੰ ਕਿਵੇਂ ਲੱਗ ਰਹੀ ਹੈ ਇਸ ਵਕਤ ਕਿੱਧਰ ਨੂੰ ਜਾ ਰਹੀ ਹੈ ਦੇਖੋ ਜੀ ਇੱਥੇ ਮੈਨੂੰ 5 ਸਾਲ ਹੋ ਗਏ ਪੜ੍ਹਦੇ ਨੂੰ ਤੇ ਸ਼ੁਰੂ ਤੋਂ ਜਿਹੜੇ ਮੈਂ ਹਾਲਾਤ ਦੇਖ ਰਿਹਾ ਤਾਂ ਇੱਥੇ ਕੋਈ ਬਦਲਾਵ ਨਹੀਂ ਆਇਆ ਇਹਦੇ ਲਗਭਗ ਸਾਰੀਆਂ ਪਾਰਟੀਆਂ ਕੌਂਸਲ ਦੇ ਵਿੱਚ ਰਹਿ ਚੁੱਕੀਆਂ ਨੇ ਸੋਈ ਵੀ ਰਹੀ ਐਨ ਐਸ ਵਾਈ ਵੀ ਰਹੀ ਇਨਸੋ ਵੀ ਰਹੀ ਜਿਹੜੇ ਮਤਲਬ ਪੋਲੀਟੀਕਲ ਪਾਰਟੀਆਂ ਦੀਆਂ ਜਿੰਨੀਆਂ ਵੀ ਧਿਰਾਂ ਸੀ ਐਸ ਐਫ ਐਸ ਵੀ ਰਹੀ ਜਿਹੜੀ ਇਹ ਸਟੂਡੈਂਟ ਪਾਰਟੀ ਸੀ ਪਰ ਉਹ ਸਟੂਡੈਂਟ ਪਾਰਟੀ ਤਾਂ ਹੈ ਸੀ ਪਰ ਉਹ ਇੱਕ ਆਈਡੀਓਲੋਜੀ ਖਾਸ ਆਈਡੀਓਲੋਜੀ ਦੇ ਉੱਤੇ ਵਰਕ ਕਰਦੀ ਸੀ ਜਿਹਦੇ ਕਰਕੇ ਉਹ ਕੋਈ ਵਿਦਿਆਰਥੀਆਂ ਦਾ ਭਲਾ ਨਹੀਂ ਕਰ ਸਕੀ ਇਸ ਕਰਕੇ ਉਹ ਦੇਖੋ ਵੀ 2018 ਤੋਂ ਬਾਅਦ ਬਿਲਕੁਲ ਖਤਮ ਹੋ ਗਈ ਅੱਜ ਦੇ ਤੁਸੀਂ ਜੇ ਹਾਲਾਤ ਦੇਖੋਗੇ ਤਾਂ ਐਸ ਐਫ ਐਸ ਵੀ ਬਿਲਕੁਲ ਜ਼ੀਰੋ ਆ ਕੋਈ ਨਵਾਂ ਕੈਡਰ ਨਹੀਂ ਉਹਨਾਂ ਨਾਲ ਜੁੜ ਰਿਹਾ ਤੇ ਉਹੀ ਪੁਰਾਣੇ ਬੰਦੇ ਉਹਨੂੰ ਚਲਾ ਰਹੇ ਆ ਬਾਕੀ ਰਹੀ ਗੱਲ ਸਟੂਡੈਂਟ ਆਰਗੇਨਾਈਜੇਸ਼ਨਾਂ ਦੀ ਬੜਾ ਜ਼ੋਰ ਲਾਇਆ ਪੋਲੀਟੀਕਲ ਪਾਰਟੀਆਂ ਨੇ ਵੀ ਇਹਨਾਂ ਨੂੰ ਖਤਮ ਕੀਤਾ ਜਾਵੇ ਬੰਦੇ ਵੀ ਖਰੀਦੇ ਸੋਪੂ ਤੇ ਪੂਸੂ ਦੇ ਵਿੱਚੋਂ ਸੋਈ ਨੇ ਐਨ ਐਸ ਯੂ ਆਈ ਨੇ ਏ ਬੀ ਵੀ ਪੀ ਨੇ ਆਪਦੇ ਵੱਲ ਬੰਦੇ ਖਿੱਚੇ ਚਲੋ ਉਹਨਾਂ ਨੇ ਆਪਦਾ ਜ਼ੋਰ ਲਾਇਆ ਪਰ ਹੁਣ ਦੁਬਾਰਾ ਤੋਂ ਜਦੋਂ ਮੈਂ ਹਾਲਾਤ ਦੇਖ ਰਿਹਾ ਤਾਂ ਇਸ ਸਾਲ ਸਟੂਡੈਂਟ ਪਾਰਟੀਆਂ ਦਾ ਬੜਾ ਬੱਚਿਆਂ ਦੇ ਵਿੱਚ ਭਰਵਾਂ ਹੰਗਾਰਾ ਮਿਲ ਰਿਹਾ ਵੀ ਜਦੋਂ ਵੀ ਬੱਚੇ ਹੋਸਟਲਾਂ ਦੇ ਵਿੱਚ ਜਾਂਦੇ ਨੇ ਕੰਪੇਨ ਕਰਨ ਜਿਹੜੇ ਸਟੂਡੈਂਟ ਪਾਰਟੀਆਂ ਨੂੰ ਬੱਚੇ ਬਹੁਤ ਵਧੀਆ ਰਿਸਪੌਂਸ ਦਿੰਦੇ ਆ ਵੀ ਹਾਂ ਇਸ ਜਗ੍ਹਾ ਦੇ ਉੱਤੇ ਇਹ ਸਟੂਡੈਂਟ ਦੀ ਯੂਨੀਵਰਸਿਟੀ ਆ ਸਟੂਡੈਂਟ ਦੀ ਸਪੇਸ ਆ ਇੱਥੇ ਸਟੂਡੈਂਟ ਪਾਰਟੀਆਂ ਦਾ ਕੌਂਸਲ ਚਾਹੁਣਾ ਜ਼ਰੂਰੀ ਹੈ ਤਾਂ ਬਿਲਕੁਲ ਸਾਫ਼ ਤੌਰ 'ਤੇ ਕਿਹਾ ਜਾ ਸਕਦਾ ਹਰ ਕਿਸੇ ਦੇ ਆਪਣੇ ਵਿਊਜ਼ ਨੇ ਕੋਈ ਕਿਸੇ ਪੋਲੀਟੀਕਲ ਪਾਰਟੀ ਤੋਂ ਜਿਹੜੇ ਸਪੋਰਟ ਕਰਦੇ ਨੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਸਪੋਰਟ ਕਰ ਰਹੇ ਨੇ ਜਾਂ ਫਿਰ ਬਾਕੀਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਚਾਹੁੰਦੇ ਨੇ ਕਿ ਪਿਓਰਲੀ ਜਿਹੜੇ ਸਟੂਡੈਂਟਸ ਨੇ ਉਹਨਾਂ ਦੀ ਜੋ ਕੀ ਹੈ ਕਾਉਂਸਲ ਜੋ ਕੀ ਹੈ ਉਹ ਬਣਨੀ ਚਾਹੀਦੀ ਹੈ ਤਾਂ ਸਟਿੱਕਰਸ ਵੱਖੋ ਵੱਖ ਨਜ਼ਰ ਆ ਰਹੇ ਆ ਇੱਥੇ ਸੋਈ ਦੇ ਕਾਫੀ ਸਟਿੱਕਰ ਜੋ ਕੀ ਹੈ ਵੇਖਣ ਨੂੰ ਮਿਲ ਰਹੇ ਆ ਗੱਲ ਕਰਦੇ ਹਾਂ ਬਾਈ ਹੁਣ ਨਾਲ ਬਾਈ ਬੈਜੀਏ ਬਾਈ ਕੀ ਨਾਂ ਆਪਣਾ ਜੀ ਕਿੱਥੋਂ ਜੀ ਬਾਈ ਕਾਰਤਿਕ ਮੈਂ ਅੰਮ੍ਰਿਤਸਰੋਂ ਅੰਮ੍ਰਿਤਸਰੋਂ ਸੋਈ ਦਾ ਕੀ ਇਸ ਵਾਰੀ ਮਾਹੌਲ ਹੈ ਕਿਉਂਕਿ ਦੇਖੋ ਤੁਹਾਨੂੰ ਯਾਦ ਹੋਏਗਾ ਚੇਤਨ ਚੌਧਰੀ ਹਾਂਜੀ ਹਾਂਜੀ ਯੂਨੀਵਰਸਿਟੀ ਦੇ ਪ੍ਰਧਾਨ ਬਣੇ ਸੀਗੇ ਉਸ ਤੋਂ ਅਗਰ ਚੇਤਨ ਚੌਧਰੀ ਨੇ ਵਧੀਆ ਪਰਫਾਰਮ ਕੀਤਾ ਤਾਂ ਉਸ ਤੋਂ ਬਾਅਦ ਸੀਬੀਐਸਐਸ ਨੂੰ ਮੌਕਾ ਕਿਉਂ ਮਿਲਿਆ ਦੇਖੋ ਜੀ ਪਿਛਲੀ ਵਾਰ ਤੁਹਾਨੂੰ ਵੀ ਪਤਾ ਕੀ ਹੋਇਆ ਕਿੱਥੋਂ ਬਾਹਰਲੇ ਮੰਤਰੀ ਆਏ ਆ ਪੂਰੀ ਇੰਟਰਫੇਰੈਂਸ ਹੋਈ ਹੈ ਆਪਣਾ ਇੱਥੇ ਆਪਾਂ ਸਟੂਡੈਂਟ ਵੈਲਫੇਅਰ ਵਾਸਤੇ ਬੈਠੇ ਹਾਂ ਜਿਹੜੇ ਜੋ ਮੈਨੂੰ ਲੱਗਦਾ ਸਾਰੀ ਪਾਰਟੀਆਂ ਦਾ ਇੱਕੋ ਮੋਟੀ ਹੋਣਾ ਚਾਹੀਦਾ
इत्थे कोई वो मसल पावर या मनी पावर दिखाने की खेड नहीं हैगी जो पिछली पार्टियां ने किया या पिछले साल होया है वो सारे पता है सारे सारे नुमाइंदियां ने की सारी वेलफेयर वास्ते प्रेजिडेंशियल कैंडिडेट सीगे पहला कोई होर सीगे हुण कोई होर हो गए लगदा उस तो इंपैक्ट पैना क्योंकि जो पहला कैंडिडेट सीगे उन्हां दी कुछ अटेंडेंस दी प्रॉब्लम आई ते उस तो बाद लगदा कि शायद पब्लिक फिगर ज्यादा वड्डी सीगी जिसदे करके शायद ज्यादा वोट्स पै सकदे सीगे कैंडिडेट चेंज होण दे नाल किन्ना क फर्क पैगा देखो जी फर्क कोई नहीं पै रहा उही टीम है उही अपने भरा ने उही अपनी सोई पार्टी है एक फैमिली है सोई सारे कट्ठे काम कर रहे हैं कोई जो कह रहे कि फर्क पै रहा फर्क कोई नहीं पै रहा जिन्हां दी नॉमीनेशन जे कैंसल हुई है किसी कारण करके वो भी अज साढ़े नाल ने साढ़े नाल काम करा रहे हैं सारे एकजुट होकर लगे हुए हैं दिन रात मेहनत कर रहे हैं तीन वर्किंग डे रह गए हैं साड़ी कोशिश आही है कि सारे जित के आप उत्थे स्टूडेंट काउंसिल ऑफिस बैठांगे ते बच्चों नूं जो मदद कर सकते हैं बेस्ट तो बेस्ट करांगे। स्टूडेंट्स बैठे हुए कोई गंभीर चर्चा चल रही है देखते हैं पहले तो देखिए कि कोई ज्यादा सीरियस चर्चा कोई सीक्रेट चर्चा तो नहीं चल रही भाई की हाल है जी कोई सीक्रेट चर्चा तो नहीं चल रही डिस्टर्ब तो नहीं कर रहे चलो चलो वधिया गल है भाई केड़ी तुसी धिर नूं सपोर्ट करदे हो हर कोई देखो यूथ है अजकल तो पॉलिटिक्स विच एक्टिव है ही सारे असीं स्टूडेंट दी पार्टी नूं असीं सपोर्ट करदे हां जिवें यूएसओ यूनिवर्सिटी स्टूडेंट ऑर्गेनाइजेशन ये पार्टी स्टूडेंट दे वास्ते बनाई गई है ना कि पॉलिटिकल पार्टियां दे नाल लिंक बनाने वास्ते बनाई गई ये सारी पार्टियां दे विच वेख्या गया तुसी वेख्या सारियां पार्टियां ने जिवें सी वाई एस एस होगी सोई होगी एन एस ए होगी इन्हां नाल पिछों लिंक ने यूनिवर्सिटी दे मैं ये कहना कि यूनिवर्सिटी दे विच एम एल ए एम पी ए की लोड़ की आपां नूं जे स्टूडेंट का प्लेटफॉर्म है तो स्टूडेंट ही खेडणगे इत्थे इलैक्ट करनगे सारा इलैक्शन लड़नगे अपन लोड नहीं गी जे उन्हां नूं ज्यादा ही चाह इत्थे यूनिवर्सिटी आण दा तुसीं सानूं विधानसभा दे दो पार्लीमेंट दे दो तुसीं इत्थे आ जाओ ठीक है ना जे तुसीं इत्थे आ के इनवॉल्वमेंट कर रहे हो ते साडे हक खो रहे हो जिवें हुण असीं तुहाडे सामने बोल रहे हां ते इह चीज़ जे एमएलए इत्थे आणगे सानूं बोलण नहीं देणगे उह आप खुद आण ते भाई लगदा नहीं देखो काफी स्टूडेंट्स कह रहे हैं कि पॉलिटिशियंस दी इंटरफेरेंस नाल प्रॉब्लम हुंदी लेकिन इह वी तां है कि शायद जेकर तुहाडी यूनिवर्सिटी दी स्टूडेंट्स की कोई गल जेकर उपर पहुंचानी हो ना विधानसभा लैवल तक पहुंचानी हो सीएम साहब लैवल तक पहुंचानी हो तो शायद वो पॉलिटिकल पार्टी ज्यादा बेहतर नहीं होनगियां ये थोनू लगता होना कि जिवें एमएलए पुछ रहे आप तो देखो तुहाडा रिव्यू मांग रहे तुहाडा की मन वी एमएलए इत्थे आणगे ते सानू प्रमोट करनगे उपर जाके नहीं जिवें हुण तुसी मीडिया मीडिया सब तो वड्डी पावर है इंडिया दी ठीक है जी ते आपां इह कहिंदे आ कि जे असीं इत्थे आप इलैक्ट कर रहे हां ते सानू विच छेड़न दी लोड़ नहीं गी दूसरी गल ਵੀ ਜੇ ਐਮ ਐਲ ਏ ਐਮ ਪੀ ਆ ਰਿਹਾ ਨਾਲ ਗਨ ਲੈ ਕੇ ਆ ਰਹੇ ਗਨ ਮੈਨ ਲੈ ਕੇ ਆ ਰਹੇ ਠੀਕ ਹੈ ਇਹ ਸਟੂਡੈਂਟ ਦਾ ਪਲੇਟਫਾਰਮ ਹੈ ਇੱਥੇ ਕੋਈ ਅਣਹੋਣੀ ਹੋ ਜੇ ਯੂਨੀਵਰਸਿਟੀ ਸਟੂਡੈਂਟ ਨੂੰ ਸਿਖਾ ਕੇ ਰਹੇ ਹਾਂ ਗਨ ਪ੍ਰਮੋਟ ਕਰ ਰਹੇ ਹਾਂ ਆਪਾਂ ਜਿਹੜੇ ਰੁਝਾਨ ਹੈ ਸਟੂਡੈਂਟਸ ਦਾ ਉਹ ਕਿੱਧਰ ਨੂੰ ਹੈ ਦੇਖੋ ਡਿਮਾਂਡ ਹਰ ਪਾਰਟੀ ਦੀ ਹਰ ਪਾਰਟੀ ਕਹਿੰਦੀ ਸਾਨੂੰ ਵੋਟ ਪਾਓ ਓਬਵੀਅਸ ਜੀ ਗੱਲ ਤੇ ਤੁਹਾਨੂੰ ਕੀ ਲੱਗ ਰਿਹਾ ਕਿ ਬਸ ਜਿਹੜੇ ਵੋਟਰਸ ਹੈ ਉਹਨਾਂ ਦਾ ਹੁਣ ਕੀ ਮੰਨਣਾ ਕੋਈ ਸੋਚ ਦੇ ਵਿੱਚ ਚੇਂਜ ਆਇਆ ਜਾਂ ਹਜੇ ਵੀ ਉਹ ਪੋਲੀਟੀਕਲ ਪਾਰਟੀਜ਼ ਨੂੰ ਸਪੋਰਟ ਕਰ ਰਹੇ ਕਹਿਣ ਦਾ ਮਤਲਬ ਇਹ ਹੈ ਵੀ ਪਾਰਟੀਆਂ ਜੋ ਵੀ ਆ ਜਿਹੜੀਆਂ ਵੀ ਆ ਪੋਲੀਟੀਕਲ ਪਾਰਟੀ ਪਰ ਸਟੂਡੈਂਟ ਨੂੰ ਇਹ ਸੋਚਣਾ ਚਾਹੀਦਾ ਕਿ ਸਾਨੂੰ ਵੀ ਇੱਕ ਸਟੂਡੈਂਟ ਪਾਰਟੀ ਨਾਲ ਜੁੜਨਾ ਚਾਹੀਦਾ ਕਿਉਂਕਿ ਜੋ ਵੀ ਸਾਡੇ ਨਾਲ ਦੇ ਆ ਜਿੰਨੇ ਵੀ ਯੂ ਐਸ ਵਿੱਚ ਸਾਡੇ ਸਟੂਡੈਂਟ ਹੈਗੇ ਆ ਉਹਨਾਂ ਨੇ ਗਰਾਊਂਡ ਲੈਵਲ ਤੇ ਬਹੁਤ ਕੰਮ ਕੀਤਾ ਹੋਇਆ 7-8 ਸਾਲ ਪਹਿਲਾਂ ਤੇ ਯੂਨੀਵਰਸਿਟੀਜ਼ ਵਿੱਚ ਹੈਗੇ ਆ ਤੋ ਜੋ ਵੀ ਗਰਾਊਂਡ ਲੈਵਲ ਦੇ ਕੰਮ ਸੀ ਉਹਨਾਂ ਆਪਣੇ ਆਪ ਕੀਤੇ ਹੋਏ ਆ ਤੇ ਸਾਡਾ ਵੀ ਮੋਟਿਵ ਇਹ ਆ ਕਿ ਅਸੀਂ ਜਵਾਕਾਂ ਨੂੰ ਵੀ ਨਾ ਆਪਣਾ ਕੰਮ ਕਰਨਾ ਸਿਖਾਈਏ ਨਾ ਕਿ ਆਪ ਅੱਗੇ ਹੋ ਕੇ ਉਹਨਾਂ ਦੇ ਕੰਮ ਕਰੀਏ ਜੋ ਵੀ ਛੋਟੇ ਮੋਟੇ ਕੰਮ ਨੇ ਮਤਲਬ ਉਹ ਆਪੇ ਕਰ ਸਕਣ ਇਹ ਸਾਡਾ ਮੋਟਿਵ ਕੀ ਮਾਹੌਲ ਕੀ ਲੱਗ ਰਿਹਾ ਯੂਨੀਵਰਸਿਟੀ ਦਾ ਕਿਸ ਤਰੀਕੇ ਦੀ ਐਕਸਾਈਟਮੈਂਟ ਹੈ ਹਵਾ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਤੁਹਾਨੂੰ ਹਾਲਾਂਕਿ ਦੇਖੋ ਤੁਸੀਂ ਸੋਈ ਤੋਂ ਤਾਂ ਤੁਸੀਂ ਤਾਂ ਸੋਈ ਲਈ ਵੋਟ ਮੰਗ ਹੀ ਰਹੇ ਹੋ ਲੇਕਿਨ ਵੋਟਰਸ ਦਾ ਕੀ ਰੁਝਾਨ ਹੈ ਵੋਟਰਸ ਦਾ ਮਤਲਬ ਕਿਹੜੀ ਪਾਰਟੀ ਵੱਲ ਰੁਝਾਨ ਜ਼ਿਆਦਾ ਨਜ਼ਰ ਆ ਰਿਹਾ ਬਈ ਵੋਟਰਸ ਦਾ ਪੂਰਾ ਰੁਝਾਨ ਸੋਈ ਪਾਰਟੀ ਵਾਲਾ ਜੇ ਆਪਾਂ ਦੇਖਿਆ ਜਾਏ ਪੂਰਾ ਮਤਲਬ ਸਪੋਰਟ ਆਪਾਂ ਨੂੰ ਸਟੂਡੈਂਟਸ ਵੱਲੋਂ ਮਿਲ ਰਹੀ ਆ ਆਪਾਂ ਗਰਾਊਂਡ ਲੈਵਲ ਦੇ ਕੰਮ ਕਰ ਰਹੇ ਸਾਡੇ ਜੋ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਨੇ ਈਵਨ ਉਹ ਵੀ ਪੂਰਾ ਮਤਲਬ ਬੱਚਿਆਂ ਨਾਲ ਫੇ ਮਤਲਬ ਫੇਸ ਟੂ ਫੇਸ ਮਿਲ ਰਹੇ ਨੇ ਤੇ ਮਤਲਬ ਪੂਰਾ ਪੋਜ਼ਿਟਿਵ ਰਿਸਪੌਂਸ ਆ ਤੇ ਪਲੱਸ ਜਿਹੜਾ ਇਨਸੋ ਦੇ ਨਾਲ ਸਾਡਾ ਜਾਂ ਆਪਣਾ ਐਚ ਪੀ ਐਸ ਯੂ ਨਾਲ ਅਲਾਇੰਸ ਹੋਣ ਤੋਂ ਬਾਅਦ
ਹੋਰ ਵੀ ਜ਼ਿਆਦਾ ਸਪੋਰਟ ਵੱਧ ਗਈ ਆ ਅਤੇ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਜਿਹੜਾ ਆਪਾਂ ਨੂੰ ਰਿਸਪੋਂਸ ਫੀਡਬੈਕ ਮਿਲ ਰਿਹਾ ਆ ਅਤੇ ਆਪਾਂ ਮਤਲਬ ਹੋਰ ਵੀ ਬੱਚਿਆਂ ਨੇ ਇੰਟਰੈਕਟ ਕਰ ਰਹੇ ਹਾਂ ਥੋੜ੍ਹਾ ਛੁੱਟੀਆਂ ਕਰਕੇ ਬੱਚੇ ਘਰ ਸੀ ਜਿਵੇਂ ਜਿਵੇਂ ਬੱਚੇ ਆ ਰਹੇ ਨੇ ਅਤੇ ਆਪਾਂ ਮਤਲਬ ਇੰਟਰੈਕਟ ਕਰ ਰਹੇ ਹਾਂ ਸਾਨੂੰ ਵੀ ਮਤਲਬ ਇੱਕ ਪੋਜ਼ਿਟਿਵ ਵਾਈਬ ਆ ਰਹੀ ਆ ਕਿ ਬੱਚਿਆਂ ਦਾ ਬਹੁਤ ਰੁਝਾਨ ਜਿਹੜਾ ਆ ਰਸੋਈ ਪਾਰਟੀ ਵੱਲ ਹੈਗਾ ਆ। ਯੂਨੀਵਰਸਿਟੀ ਕੰਟੀਨਾਂ ਜਿਹੜੀ ਹੁੰਦੀਆਂ ਨੇ ਚਰਚਾਵਾਂ ਸਾਰੀ ਉੱਥੇ ਹੋਣੀਆਂ, ਬੇਸ਼ੱਕ ਸਿਆਸੀ ਹੋਵੇ ਜਾਂ ਕਿਸੇ ਹੋਰ ਤਰੀਕੇ ਦੀ ਚਰਚਾ ਹੋਵੇ, ਲੋਕਾਂ ਨੂੰ ਜਾ ਕੇ ਜ਼ਰੂਰ ਪੁੱਛ ਰਹੇ ਹਾਂ, ਬੇਸ਼ੱਕ ਡਿਸਟਰਬ ਜ਼ਰੂਰ ਕਰ ਰਹੇ ਹਾਂ ਅਸੀਂ, ਲੇਕਿਨ ਦੇਖਦੇ ਹਾਂ ਕਿਸ ਤਰੀਕੇ ਦੀ ਚਰਚਾ ਹੋ ਰਹੀ ਹੈ ਯੂਨੀਵਰਸਿਟੀ ਦੇ ਵਿੱਚ। ਮਾਹੌਲ ਜੋ ਕਿ ਹੈ ਇਸ ਵਕਤ ਇਲੈਕਸ਼ਨਸ ਦਾ, ਰਣਵੀਰ ਜੀ ਕੀ ਹਾਲ ਹੈ? ਠੀਕ ਹੋ ਜੀ? ਬਹੁਤ ਵਧੀਆ ਜੀ, ਠੀਕ ਠਾਕ ਜੀ। ਡਿਸਟਰਬ ਤਾਂ ਨਹੀਂ ਕੀਤਾ, ਕੋਈ ਸੀਕ੍ਰੇਟ ਚਰਚਾ ਤਾਂ ਨਹੀਂ ਚੱਲਦੀ ਹੈਗੀ? ਅੱਛਾ, ਮਾਹੌਲ ਕੀ ਹੈ ਇਸ ਵਕਤ, ਚਾਹ ਤਾਂ ਚਰਚਾ ਕਰ ਰਹੇ ਹੋ, ਸਭ ਤੋਂ ਜ਼ਿਆਦਾ ਮਤਲਬ ਗਰਮਾਇਆ ਹੋਇਆ ਮੁੱਦਾ ਕੀ ਹੈ ਇਸ ਵਕਤ ਚਰਚਾ ਦਾ? ਵੇਖੋ, ਇਸ ਟਾਈਮ ਸਾਰਿਆਂ ਦੇ ਯੂਨੀਵਰਸਿਟੀ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਆਪਦੇ ਵੱਲੋਂ ਫੁੱਲ ਐਫਰਟ ਕਰ ਰਹੀਆਂ ਜਿੱਤ ਵਾਸਤੇ, ਅਤੇ ਮੁੱਦੇ ਯੂਨੀਵਰਸਿਟੀ ਨਾਲ ਰਿਲੇਟਡ ਰਹਿਣ ਤੇ ਜ਼ਿਆਦਾ ਵਧੀਆ, ਕਿਉਂਕਿ ਜਿਹੜਾ ਇਲੈਕਸ਼ਨ ਹੈ ਯੂਨੀਵਰਸਿਟੀ ਦਾ ਹੌਟ ਟੌਪਿਕ ਤਾਂ ਇਲੈਕਸ਼ਨ ਹੈ। ਨਹੀਂ, ਬਿਲਕੁਲ ਹੌਟ ਟੌਪਿਕ ਇਲੈਕਸ਼ਨ ਹੈ, ਪਰ ਨਾਲ ਦੀ ਨਾਲ ਦੂਜੇ ਬੰਨੇ ਵੀ ਗੱਲ ਹੈ ਕਿ ਜਿਹੜਾ ਸਭ ਤੋਂ ਵੱਧ ਚਰਚਾ ਦਾ ਵਿਸ਼ਾ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹ ਯੂਨੀਵਰਸਿਟੀ ਦੇ ਵਿੱਚ ਜੋ VIP ਕਲਚਰ, ਗਨ ਕਲਚਰ, ਪੈਸਾ ਕਲਚਰ ਹੈ, ਇਹ ਸਾਰੇ ਕਲਚਰ ਨੂੰ ਪ੍ਰਮੋਟ ਕਰਕੇ ਇਲੈਕਸ਼ਨ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਹੈ, ਅਤੇ ਸਾਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਉਹਨਾਂ ਦੇ ਵਿੱਚ ਇਹੀ ਵਿਚਾਰ ਦਾ ਚਰਚਾ ਵਿਚਾਰ ਜਿਹੜਾ ਉਹ ਚੱਲ ਰਿਹਾ ਕਿ ਜਿਹੜਾ ਇਸ ਇਲੈਕਸ਼ਨ ਨੂੰ ਸਟੂਡੈਂਟ ਦਾ ਇਲੈਕਸ਼ਨ ਹੈ, ਇਹਨੂੰ ਕਦੇ ਵੀ ਜਿਹੜਾ ਪੋਲੀਟੀਕਲ ਇਲੈਕਸ਼ਨ ਹੈ, ਜਿਹੜੀਆਂ ਬਾਹਰ ਦੀਆਂ ਤਾਕਤਾਂ ਨੇ ਯੂਨੀਵਰਸਿਟੀ ਤੋਂ ਬਾਹਰ ਜੇ ਉਹਨਾਂ ਕਰਨਾ ਕੁਛ ਕਰਨ, ਯੂਨੀਵਰਸਿਟੀ ਦੇ ਵਿੱਚ ਜਿਹੜਾ ਵੀ ਇਹ ਗਨ ਕਲਚਰ ਜਾਂ VIP ਕਲਚਰ ਹੈ, ਇਹਦੇ ਤੋਂ ਬਾਹਰ ਰਹਿ ਕੇ ਫਰੀ ਐਂਡ ਫੇਅਰ ਇਲੈਕਸ਼ਨ ਦਾ ਜਿਹੜਾ ਸਾਰੀਆਂ ਪਾਰਟੀਆਂ ਨੇ ਉਹ ਯਤਨ ਕਰ ਰਹੀਆਂ, ਅਤੇ ਜਿਹੜੀ ਸੱਤਾਧਾਰੀ ਧਿਰ ਹੈ ਉਹਦੇ 'ਤੇ ਇਸ ਗੱਲ ਦਾ ਅਸੀਂ ਪ੍ਰੈਸ਼ਰ ਵੀ ਕ੍ਰੀਏਟ ਕਰ ਰਹੇ ਹਾਂ, ਅਥਾਰਟੀ ਨਾਲ ਵੀ ਗੱਲ ਕਰ ਰਹੇ ਹਾਂ ਵੀ ਜੇ ਉਹਨਾਂ ਨੇ ਯੂਨੀਵਰਸਿਟੀ ਰਿਲੇਟਡ ਆਪਣੇ ਜਿਹੜੇ ਖੇਡਰ ਨੂੰ ਕਿਸੇ ਤਰੀਕੇ ਜੇ ਗਾਈਡ ਕਰਨਾ ਜਾਂ ਕੋਈ ਗੱਲਬਾਤ ਕਰਨੀ ਤਾਂ ਉਹਨੂੰ ਯੂਨੀਵਰਸਿਟੀ ਦੀ ਚਾਰ ਦੁਆਰੀ ਤੋਂ ਬਾਹਰ ਰੱਖਣ, ਯੂਨੀਵਰਸਿਟੀ ਦੇ ਅੰਦਰ ਕਿਸੇ ਤਰੀਕੇ ਦੀ ਜਿਹੜੀ ਇਹ ਚੀਜ਼ਾਂ ਨੇ ਬਰਦਾਸ਼ਤ ਨਹੀਂ ਕੀਤੀਆਂ। ਅਤੇ ਅਸੀਂ ਉੱਥੇ ਸਿਰਫ ਦੋ ਹੀ ਗੱਲਾਂ ਜਿਹੜੀਆਂ ਮੁੱਖ ਰੱਖੀਆਂ ਕਿ ਜਿਹੜਾ ਪਿੱਛੇ ਅੱਗੇ ਕੀ ਕਰਨਾ, ਇਹ ਨਹੀਂ ਜੋ ਪਿੱਛੇ ਕੀਤਾ ਆ ਪਾਰਟੀਆਂ ਤੋਂ ਸਾਰੇ ਸਟੂਡੈਂਟ ਆ ਜਿਹੜੇ ਕਲਾਸਾਂ ਦੇ ਵਿੱਚ, ਅਸੀਂ ਆਖਿਆ ਵੀ ਉਹਨਾਂ ਤੋਂ ਜਵਾਬਦੇਹੀ ਤੈਅ ਕਰੋ ਵੀ ਅੱਗੇ ਆਪਾਂ ਆਹ ਕਰਾਂਗੇ ਆਹ ਕਰਾਂਗੇ, ਸ਼ਬਦ ਜਵਾਜ ਵਿਖਾਉਣ ਨਾਲੋਂ ਪਿੱਛੇ ਵੇਖੋ ਵੀ ਉਹਨਾਂ ਨੂੰ ਕੁਸਚਨ ਕਰੋ ਵੀ ਪਿੱਛੇ ਤੁਸੀਂ ਕੀ ਕੀਤਾ, ਅਤੇ ਜੇ ਮੈਂ ਉਹਨਾਂ ਵੀ ਸਟੂਡੈਂਟ ਯੂਨੀਵਰਸਿਟੀ ਦਾ ਉਸ ਚੀਜ਼ 'ਤੇ ਪਿਛੋਕੜ 'ਤੇ ਜਾਏਗਾ, ਅਤੇ ਜਿਹੜਾ ਕੰਮ ਕੀਤੇ ਹੋਏ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਵੈਲਫੇਅਰ ਨੂੰ ਲੈ ਕੇ, ਸੋਈ ਦਾ ਕੋਈ ਮੁਕਾਬਲਾ ਨਹੀਂ, ਅਤੇ ਅਸੀਂ ਲੋਕਾਂ ਦੇ ਵਿੱਚ ਆਪਣੇ ਕੰਮਾਂ ਨੂੰ ਲੈ ਕੇ ਜਾ ਰਹੇ ਹਾਂ, ਅਤੇ ਬਿਲਕੁਲ ਸਾਨੂੰ ਜਿਹੜੇ ਵਿਦਿਆਰਥੀ ਹੈ ਇੱਥੋਂ ਦੇ ਬੜੇ ਸੂਝਵਾਨ ਹੈ, ਸਾਨੂੰ ਇਸ ਕਰਕੇ ਉਹਨਾਂ 'ਤੇ ਭਰੋਸਾ ਕਿ ਸਾਨੂੰ ਫਤਵਾ ਜ਼ਰੂਰ ਦੇਣਗੇ। ਇੱਕ ਗਰੁੱਪ ਇੱਥੇ ਵੀ ਮੌਜੂਦ ਹੈ ਭਾਅ ਜੀ, ਚਰਚਾ ਚੱਲ ਰਹੀ ਹੈ, ਕੁਝ ਗੰਭੀਰ ਹੀ ਚਰਚਾ ਚੱਲ ਰਹੀ ਹੈ, ਕੀ ਹੈ ਮੁੱਦਾ? ਦੇਖਦੇ ਹਾਂ, ਦੇਖੋ ਪੰਜਾਬ ਯੂਨੀਵਰਸਿਟੀ ਦੇ ਅੰਦਰ ਛਾਤਰ ਸੰਘ ਦਾ ਚੁਣਾਵ ਹੋਵੇ ਔਰ ਚਰਚਾਵਾਂ ਨਾ ਹੋਣ 'ਤੇ ਗੱਲ ਹੋ ਨਹੀਂ ਸਕਦੀ, ਔਰ ਜਿਸ ਪਾਰਟੀ ਤੋਂ ਮੈਨੂੰ ਲੱਗਦਾ ਕਿ ਜਿਸ ਪਾਰਟੀ ਦਾ ਮੈਂ ਕਾਰਜਕਰਤਾ ਵਾਂ, ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ, ਤਾਂ ਕਾਰਜਕਰਤਾ ਦੇ ਅੰਦਰ ਤੁਸੀਂ ਜੋਸ਼ ਦੇਖ ਸਕਦੇ ਹੋ, ਕਾਰਜਕਰਤਾ ਕਿ ਮੈਨੂੰ ਲੱਗਦਾ ਪੂਰੇ ਸਟੂਡੈਂਟ ਜਿੰਨੀਆਂ ਯੂਨੀਅਨਸ ਨੇ, ਇਹ ਇਲੈਕਸ਼ਨ ਦਾ ਮਾਹੌਲ ਇੱਕ ਐਟਮੋਸਫੇਅਰ ਹੈ ਬਹੁਤ ਚੰਗਾ, ਪੂਰੇ ਦੇਸ਼ ਦੇ ਅੰਦਰ ਇੱਕ ਮੈਸੇਜ ਜਾਂਦਾ ਪੰਜਾਬ ਯੂਨੀਵਰਸਿਟੀ ਤੋਂ ਜਦੋਂ ਕੋਈ ਇਲੈਕਸ਼ਨ ਜਿੱਤਦਾ, ਕਿਉਂਕਿ ਇਹ ਇਕੱਲੀ ਪੰਜਾਬ ਦੀ ਯੂਨੀਵਰਸਿਟੀ ਨਹੀਂ ਹੈ ਜੀ, ਇਹ ਹਰਿਆਣਾ, ਹਿਮਾਚਲ, ਮੈਨੂੰ ਲੱਗਦਾ ਕਿ ਆਲ ਓਵਰ ਇੰਡੀਆ ਨੂੰ ਰੀਪ੍ਰਜੈਂਟ ਕਰਦੀ ਹੋਈ ਯੂਨੀਵਰਸਿਟੀ ਹੈ, ਔਰ ਸ਼ਾਨਦਾਰ ਕੈਂਪਸ ਹੈ, ਔਰ ਇਹਦੇ ਅੰਦਰ ਇਲੈਕਸ਼ਨ ਦਾ ਜਿਹੜਾ ਇੱਕ ਮਤਲਬ ਤੁਸੀਂ ਕਹਿ ਦਿੰਦੇ ਹੋ ਕਿ ਮਸਾਲਾ ਪੈ ਜਾਂਦਾ, ਨਾਲ ਤੜਕਾ ਲੱਗ ਜਾਂਦਾ, ਹੋਰ ਜ਼ਿਆਦਾ ਚੰਗਾ ਕਰ ਦਿੰਦਾ ਇਹਦੇ ਮਾਹੌਲ ਨੂੰ। ABVP ਨੂੰ ਵੋਟ ਕਿਉਂ ਪਾਏ ਜਾਣ, ਕਿਸ ਮੁੱਦੇ ਨੂੰ ਲੈ ਕੇ ਤੁਸੀਂ ਲੋਕਾਂ ਤੋਂ ਵੋਟ ਮੰਗ ਰਹੇ ਹੋ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਕਹਿ ਰਹੇ ਹੋ ਕਿ ਬਾਕੀ ਪਾਰਟੀਆਂ ਨੂੰ ਵੋਟ ਨਾ ਪਾਏ ਜਾਣ, ਕੀ ਹੈ ਮੁੱਦੇ? ਮੈਂ ਤੁਹਾਨੂੰ ਦੱਸਦਾ, ਦੇਖੋ ਬਹੁਤ ਲੋਕ ਇੱਥੇ ਸੱਤਾ ਦੇ ਵਿੱਚ ਰਹੇ, ਸਟੂਡੈਂਟ ਕੌਂਸਲ ਦੇ ਵਿੱਚ ਰਹੇ, ਜੋ ਸਟੂਡੈਂਟਸ ਨੂੰ ਐਕਸਪੈਕਟੇਸ਼ਨਸ ਰਹੀਆਂ ਹਾਲੇ ਤੱਕ ਉਹ ਕਦੀ ਪੂਰੀਆਂ ਨਹੀਂ ਹੋਈਆਂ, ਔਰ ABVP ਕਦੀ ਸਟੂਡੈਂਟ ਕੌਂਸਲ ਦਾ ਚੁਣਾਵ ਜਿੱਤ ਨਹੀਂ ਸਕੀ। ਇਹ ਤਰਾਸਦੀ ਹੈ ਇਸ ਯੂਨੀਵਰਸਿਟੀ ਦੀ ਕਿ ਇੱਕ ਪਾਰਟੀ, ਇੱਕ ਆਰਗੇਨਾਈਜੇਸ਼ਨ ਹੈ ਜਿਹੜੀ ਇੱਕ ਕਿਸੇ ਵੀ ਪੋਲੀਟੀਕਲ ਵਿੰਗ ਤੋਂ ਬਾਹਰ ਹੋ ਕੇ ਆਪਣਾ ਕੰਮ ਕਰਦੀ ਹੈ। ਤੁਸੀਂ ਸੋਈ ਦੇਖ ਲਓ, ਅਕਾਲੀ ਦਲ ਨਾਲ, NSUI ਦੇਖ ਲਓ, ਕਾਂਗਰਸ ਦੇ ਨਾਲ ਖੜੀ ਆ, CYSS ਦਾ ਆਏ ਦਿਨ ਕੋਈ ਨਾ ਕੋਈ ਲੀਡਰ, BJP ਦਾ ਇੱਕ ਸਿੰਗਲ ਲੀਡਰ ਦੱਸ ਦਿਓ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਐਂਟਰ ਹੋਇਆ, ਦੱਸੋ ਇੱਕ ਸਿੰਗਲ ਲੀਡਰ, ਮੈਨੂੰ ਇੱਕ ਸਿੰਗਲ ਲੀਡਰ ਕੱਢ ਦਿਓ ਵੀ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਅੰਦਰ ABVP ਦਾ ਕੋਈ BJP ਨਾਲ ਐਫੀਲੇਟਡ, ਕਹਿੰਦੇ ਆ ਕੋਈ ਲੀਡਰ ਸੋਈ ਹੈ, ਆਹ ਰਾਜੂ ਖੰਨਾ ਮੀਟਿੰਗ ਕਰਦੇ ਆ, ਸੁਖਬੀਰ ਸਿੰਘ ਬਾਦਲ ਮੀਟਿੰਗ ਕਰਦੇ ਆ, ਵਿਕਰਮ ਮਜੀਠੀਆ ਮੀਟਿੰਗ ਕਰਦੇ ਆ, CYSS ਦਾ 15 MLA ਤੁਰੇ ਫਿਰਦੇ ਲਾਂਗੜ ਚੁੱਕੀ ਫਿਰਦੇ, ਕੀ ਲੈਣਾ ਦੱਸੋ? ਉਹ ਯੂਨੀਵਰਸਿਟੀ ਹੈ, ਜਵਾਕਾਂ ਨੂੰ ਇਲੈਕਸ਼ਨ ਲੈਣਾ ਦੇ, ਮੁੰਡਿਆਂ ਨੂੰ ਇੰਜੋਏ ਕਰਨ ਦੇ ਯਾਰ, ਇਲੈਕਸ਼ਨ ਹੈ। ਤਾਂ ਗੰਭੀਰ ਚਰਚਾ ਹਰ ਪਾਸੇ ਚੱਲ ਰਹੀ ਹੈ, ਸਟੂਡੈਂਟ ਸੈਂਟਰ ਦੀ ਗੱਲ ਕੀਤੀ ਜਾਵੇ ਤਾਂ ਅਸਲੀ ਜੋ ਚਰਚਾਵਾਂ ਨੇ ਉਹ ਸਾਰੀ ਡਿਸਕਸ਼ਨਸ ਇੱਥੇ ਹੁੰਦੀਆਂ ਨੇ। ਗੱਲਬਾਤ ਕਰਦੇ ਹਾਂ, ਦੇਖੋ ਮੇਨ ਹੌਟ ਟੌਪਿਕ ਤਾਂ ਵੈਸੇ
ਇਲੈਕਸ਼ਨ ਦੀਆਂ ਗੱਲਾਂ ਚੱਲਦੀਆਂ ਹੁਣ ਅੱਜ ਕੱਲ੍ਹ ਇਲੈਕਸ਼ਨ ਦਾ ਸੀਜ਼ਨ ਹੈ ਜੀ ਹਾਂਜੀ ਕਿਵੇਂ ਲੱਗ ਰਿਹਾ ਮਾਹੌਲ ਕੀ ਹੈ ਯੂਨੀਵਰਸਿਟੀ ਦਾ ਮਾਹੌਲ ਕੀ ਹੈ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਵੋਟਰ ਨੇ ਜਿਹੜੇ ਬੱਚੇ ਨੇ ਉਹ ਕੀ ਐਕਸਪੈਕਟ ਕਰ ਰਹੇ ਨੇ ਇਸ ਵਕਤ ਉਹਨਾਂ ਦੀ ਉਮੀਦਾਂ ਕੀ ਕੁਛ ਨੇ ਦੇਖੋ ਜੀ ਦੋ ਚੀਜ਼ਾਂ ਜਿਹੜਾ ਸਟੂਡੈਂਟ ਲਈ ਕੰਮ ਕਰੂਗਾ ਹਮੇਸ਼ਾ ਉਸ ਪਾਰਟੀ ਨੂੰ ਉਹ ਅਸੈਪਟ ਕਰਦੇ ਨੇ ਜਿਵੇਂ ਕਿ SOI ਪਾਰਟੀ ਆ 2015 ਚ ਵੀ ਇਲੈਕਸ਼ਨ ਕੰਟੈਸਟ ਕਰਕੇ ਜਿੱਤੀ ਸੀ ਵੱਡੇ ਮਾਰਜਨ ਨਾਲ 1600 ਦੇ ਮਾਰਜਨ ਨਾਲ ਜਿੱਤੀ ਸੀ ਉਸ ਬਾਅਦ 2019 ਦੇ ਵਿੱਚ ਵੀ ਵੱਡੇ ਮਾਰਜਨ ਨਾਲ SOI ਪਾਰਟੀ ਜਿੱਤੀ ਸੀ ਤਾਂ ਸੋਈ ਦੇ ਮੁਕਾਬਲੇ ਕਿਸੇ ਨੇ ਅੱਜ ਤੱਕ ਕੰਮ ਵੀ ਨਹੀਂ ਕਰਵਾਏ ਗਏ ਦੇਖੋ ਸੋਈ 2015 ਜਿੱਤੀ ਸੀਗੀ ਤਾਂ ਸੋਲਰ ਪੈਨਲ ਜਿਵੇਂ 2,95,00,000 ਰੁਪਏ ਦੇ ਗਰਲਸ ਚਾਹੇ ਬੋਇਜ਼ ਹੋਸਟਲ ਦੇ ਉੱਪਰ ਇੰਸਟਾਲ ਨੇ ਉਹ ਕਰਵਾਏ ਸੀ ਉਸ ਤੋਂ ਬਾਅਦ 1,25,00,000 ਦਾ ਜਿੰਮ ਹੋ ਗਿਆ ਜੀ ਫਿਰ ਜਿਵੇਂ ਮੰਨ ਲਓ ਕਾਮਨ ਰੂਮ ਹੋ ਗਏ ਅਤੇ AC ਹੋ ਗਏ ਵਾਸ਼ ਮੰਨ ਲਓ AC ਹੋ ਗਏ LED ਹੋ ਗਈ ਸੋਫਾ ਹੋ ਗਏ 75,00,000 ਰੁਪਏ ਦਾ ਸਾਰੇ ਦੇ ਸਾਰੇ ਜਿੰਨੇ ਹੋਸਟਲ ਆ ਚਾਹੇ ਬੋਇਜ਼ ਚਾਹੇ ਗਰਲਸ ਦੇ ਵਿੱਚ ਸੋਈ ਵੇਲੇ ਲੱਗੇ ਆ ਉਸ ਤੋਂ ਬਾਅਦ ਈ ਰਿਕਸ਼ਾਜ਼ ਹੋ ਗਏ 2 ਸ਼ਟਲ ਬੱਸਿਸ ਹੋ ਗਈਆਂ ਜੀ ਇਹ ਵੀ ਉਹ 2015 ਇੰਟਰਨੋਰ ਦੇ ਵਿੱਚ ਲੱਗੀਆਂ ਫਿਰ ਇਸ ਤੋਂ ਬਾਅਦ ਇੱਕ ਜਿੰਮ 1,25,00,000 ਜਿਹਦੀ ਫੀਸ ਸਿਰਫ 10 ਰੁਪਏ ਮੰਥ ਮੰਤੀ ਹੈ ਦੇਖੋ ਅੱਜ ਕੱਲ੍ਹ ਇੱਦਾਂ ਇੰਨਾ ਮਹਿੰਗਾ ਜਿੰਮ ਕਿਸੇ ਨੇ ਬਣਾਇਆ ਘੱਟੋ ਘੱਟ 1,500 ਰੁਪਇਆ ਫੀਸ ਹੁੰਦੀ ਹੈ ਇਹ ਬੱਚਿਆਂ ਦੇ ਲਈ ਆ ਬੱਚਿਆਂ ਦੇ ਲਈ ਮਤਲਬ ਸਟੂਡੈਂਟ ਦੇ ਲਈ ਹੀ ਅਸੀਂ ਕਰਵਾਏ ਨੇ ਤਾਂ ਬਿਲਕੁਲ ਦੇਖੋ ਸਟੂਡੈਂਟਸ ਜਿਹੜੇ ਕਿੰਨੇ ਉਹ ਸਵਾਲ ਖੜਾ ਕਰ ਰਹੇ ਨੇ ਕਿ ਲੀਡਰਸ ਕਿਉਂ ਆ ਰਹੇ ਨੇ ਤੇ ਆਓ ਆ ਇੱਕ ਵਾਰੀ ਜ਼ਰਾ ਗੱਲ ਵੀ ਕਰਦੇ ਆ ਕੁਟੀਆ ਸਾਹਿਬ ਇੱਥੇ ਮੌਜੂਦ ਨੇ ਕੀ ਹਾਲ ਹੈ ਬਾਈ ਜੀ ਠੀਕ ਹੋ ਨਹੀਂ ਵੈਸੇ ਸਟੂਡੈਂਟਸ ਜਿਹੜੇ ਕਿੰਨੇ ਉਹ ਸਵਾਲ ਕਾਫੀ ਵੱਖ ਵੱਖ ਜਿਵੇਂ ਖੜੇ ਕਰਦੇ ਨੇ ਉਹ ਕਹਿੰਦੇ ਲੀਡਰਸ ਦੇ ਆਉਣ ਦਾ ਇੱਥੇ ਕਿਉਂ ਉਹਨਾਂ ਨੂੰ ਆਉਣਾ ਪੈਂਦਾ ਹੈ ਲੀਡਰਸ ਦੇ ਮੁੰਡਿਆਂ ਨੇ ਕਿਉਂ ਆਣਾ ਇੱਥੇ ਪੋਲਿਟਿਕਸ ਦੇ ਵਿੱਚ ਸਟੂਡੈਂਟ ਪੋਲਿਟਿਕਸ ਹੈ ਤਾਂ ਕਿਉਂ ਇਨਵੋਲਵ ਹੋ ਜੀ ਦੇਖੋ ਮੇਰਾ ਤਾਂ ਸਿੱਧਾ ਜਵਾਬ ਹੈ ਯੂਨੀਵਰਸਿਟੀ ਹੈ ਬੰਦਾ ਵੈਸੇ ਰੰਗ ਢੰਗ ਦੇਖਣ ਆ ਜਾਂਦਾ ਲੀਡਰ ਕਿਉਂ ਆਉਂਦੇ ਉਹਦਾ ਜਵਾਬ ਲੀਡਰ ਹੀ ਦੇਣਗੇ ਮੁੰਡੇ ਤਾਂ ਹੁਣ ਜਿੰਨਾ ਚਿਰ ਨਾਂ ਦੇ ਮੂਹਰੇ ਮੁੰਡਾ ਪੈ ਗਿਆ ਉਹ ਤਾਂ ਸ਼ਾਇਦ ਹੁਣ ਤੁਸੀਂ ਹੋ ਤੁਹਾਡੇ ਹੱਥ 'ਚ ਮਾਈਕ ਹੈ ਤੁਸੀਂ GNU ਵੀ ਜਾ ਸਕਦੇ ਹੋ ਚੇਨਈ ਵੀ ਜਾ ਸਕਦੇ ਹੋ ਮਗਰ ਮੀਤ ਬਾਈ ਹਰੇ ਖੜੇ ਆ ਸਾਰਿਆਂ ਨਾਲ ਪਿਆਰ ਹੈ ਜਸ਼ਨ ਬਾਈ ਇੱਧਰ ਹੋਏ ਜੋਨੀ ਹਰੇ ਸਾਰੇ ਇਹ ਤਾਂ ਮੁੰਡੇ ਹੈ ਜੀ ਇਹ ਤਾਂ ਇੱਥੋਂ ਜਾ ਕੇ ਕਢੂਏ ਵਾਲੀ ਯੂਨੀਵਰਸਿਟੀ 'ਚ ਵੀ ਜਾ ਸਕਦੇ ਆ ਥਾਪਰ 'ਚ ਵੀ ਜਾ ਸਕਦੇ ਆ ਸਾਡਾ ਤਾਂ ਰੰਗ ਢੰਗ ਦੇਖਣਾ ਵਾ ਤੇ ਆ ਸੀਗੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਸੈਂਟਰ ਦੇ ਵਿੱਚ ਖਾਸ ਤੌਰ ਤੇ ਕਿਹਾ ਜਾਵੇ ਸਟੂਡੈਂਟਸ ਦੀ ਆਵਾਜ਼ ਜਿੱਥੇ ਕਿ ਅਸੀਂ ਵੱਖ ਵੱਖ ਸਟੂਡੈਂਟਸ ਨਾਲ ਗੱਲਬਾਤ ਕੀਤੀ ਵੱਖ ਵੱਖ ਸਟੂਡੈਂਟਸ ਦੇ ਆਪਣੇ ਵਿਊਜ਼ ਨੇ ਵੱਖ ਵੱਖ ਸਟੂਡੈਂਟਸ ਦੇ ਆਪਣੇ ਆਈਡੀਆਜ਼ ਨੇ ਚੋਣਾਂ ਨੂੰ ਲੈ ਕੇ ਕੀ ਕੁਝ ਮੁੱਦੇ ਨੇ ਜਿਨ ਮੁੱਦਿਆਂ ਨੂੰ ਲੈ ਕੇ ਉਹ ਵੋਟਸ ਆਪਣੇ ਕਾਸਟ ਕਰਨਗੇ ਜਾਂ ਫਿਰ ਉਹਨ ਮੁੱਦਿਆਂ ਨੂੰ ਲੈ ਕੇ ਜਿਹੜੇ ਬਾਕੀ ਸਟੂਡੈਂਟਸ ਨੇ ਉਹਨਾਂ ਤੋਂ ਵੋਟਸ ਮੰਗੇ ਜਾ ਰਹੇ ਨੇ ਤਾਂ ਕਿਹਾ ਜਾ ਸਕਦਾ ਹੈ ਕਿ ਹੁਣ ਇਸ ਵਕਤ ਯੂਨੀਵਰਸਿਟੀ ਦੇ ਵਿੱਚ ਚਰਚਾ ਦਾ ਸਭ ਤੋਂ ਜ਼ਿਆਦਾ ਹੌਟ ਟੌਪਿਕ ਕਿਹਾ ਜਾ ਸਕਦਾ ਹੈ OPU ਦੇ ਇਲੈਕਸ਼ਨਸ ਨੇ ਤੇ ਤੁਸੀਂ ਵੀ ਹਰ ਇੱਕ ਅਪਡੇਟ ਜੋ ਕੀ ਹੈ ਵਰਲਡ ਪੰਜਾਬੀ ਨਿਊਜ਼ ਤੇ ਦੇਖ ਸਕਦੇ ਹੋ ਸਾਡਾ ਖਾਸ ਪ੍ਰੋਗਰਾਮ PU ਦਾ ਚੌਣ ਦੰਗਲ ਕੈਮਰਾਮੈਨ ਮੋਨੂ ਦੇ ਨਾਲ ਅਨਮੋਲ ਸਿੰਘ ਗੁਲਾਟੀ ਵਰਲਡ ਪੰਜਾਬੀ ਨਿਊਜ਼ ਪੰਜਾਬ ਯੂਨੀਵਰਸਿਟੀ